ਇੱਕ ਹੀਰ ਥੀ ਯਾਰ ਥਾ ਇੱਕ ਰਾਂਝਾ ਕਹਤੇ ਹੈ ਮੇਰੇ ਗਾਓਂ ਮੇ ਲੈਂਦੀ ਹਾਂ ਬਾਬਾ ਸਾਹਿਬ ਦੀ ਜਿਨ੍ਹਾਂ ਲਿਖਿਆ ਸੀ ਸੰਵਿਧਾਨ ਉਹਦੀ ਕਲਮੇ ਦਾ ਖੱਟਿਆ ਖਾਈ ਬਾਬਾ ਸਾਹਿਬ ਨੇ ਕਿਹਾ ਤਾ ਕਿ ਮੇਰੇ ਜਾਣੇ ਕੇ ਬਾਅਦ ਯਹ ਮਤ ਸਮਝਨਾ ਕਿ ਮੈਂ ਚਲਾ ਗਿਆ ਮੈਂ ਤਬ ਤੱਕ ਜ਼ਿੰਦਾ ਹੂੰ ਜਬ ਤੱਕ ਸੰਵਿਧਾਨ ਜ਼ਿੰਦਾ ਹੈ ਬਸ ਸੰਵਿਧਾਨ ਕੋ ਮਰਨੇ ਮਤ ਦੇਣਾ ਜੈ ਭੀਮ ਬਾਬੂ ਤੂੰ ਮੇਰਾ ਵੋ ਗਰੂਰ ਹੈ ਜਿਸਨੇ ਕੋਈ ਨਹੀਂ ਤੋੜ ਸਕਦਾ ਔਰ ਕਦੇ ਨਹੀਂ ਤੋੜ ਮੁਝੇ ਨਹੀਂ ਪਤਾ ਕਿ ਮੇਰਾ ਬੋਜਨ ਸਮਾਜ ਕਬ ਸੰਗਠਿਤ ਹੋਗਾ ਮੁਝੇ ਨਹੀਂ ਪਤਾ ਕਿ ਟੁਕੜੋ ਮੈਂ ਬਟਾ ਹੁਆ ਸਮਾਜ ਕਬ ਸੰਗਠਿਤ ਹੋਗਾ ਲੇਕਿਨ ਮੈਂ ਸਕੂਨ ਮਹਿਸੂਸ ਕਰਤਾ ਹੂੰ ਕਿ ਮੈਂ ਇਸਕੋ ਹਰ ਦਿਨ ਸੰਗਠਿਤ ਕਰਨੇ ਕਾ ਪ੍ਰਯਾਸ ਤੋ ਕਰ ਰਹਾ ਹੂੰ ਜੈ ਭੀਮ ਕੇ 32 ਡਿਗਰੀ ਲੇਕਰ ਵੀ ਵੋ ਖੁਦ ਪਰ ਨਹੀਂ ਤੁਮ ਪਰ ਆਪਣੀ ਜ਼ਿੰਦਗੀ ਕੁਰਬਾਨ ਕਰ ਗਿਆ ਅਰੇ 32 ਡਿਗਰੀ ਲੇਕਰ ਵੀ ਵੋ ਖੁਦ ਪਰ ਨਹੀਂ ਤੁਮ ਪਰ ਆਪਣੀ ਜ਼ਿੰਦਗੀ ਕੁਰਬਾਨ ਕਰ ਗਿਆ ਔਰ ਤੁਮ ਹੋ ਕਿ ਉਨਕੇ ਸਪਨੋ ਕੇ ਬਾਰੇ ਮੇਂ ਸੋਚਤੇ ਵੀ ਨਹੀਂ ਜੈ ਭੀਮ ਹਮਾਰੇ ਮਾਥੇ ਪੇ ਜੈ ਭੀਮ ਹੋ ਦਿਲ ਤੇਰੇ ਨਾਮ ਮੇਰੀ ਜਾਨ ਤੇਰੇ ਨਾਲ ਤੇਰੇ ਨਾਲ ਸੁਬਾਹ ਮੇਰੀ ਤੇਰੇ ਨਾਲ ਸ਼ਾਮ।